हाँ शाबाश शाबाश। अच्छा वो जो माल मतलब आया सीगा कल गुजरां वाले हो, हाँ जी, वो डिस्प्ले च लुआया? हाँ सर सारा उही लुआया। ये तो चलो कार्टन बंद ने, कुछ डिस्प्ले जेड़ा है? हाँ जी सर, जेड़ा जेड़ा वेख गया सी वो लुवाता। शाबाश, ठीक है, बड़ी अच्छी गल है। पुत्र यही हुंदा वा काम दा, मतलब सवेरे आके ना पहलों जेड़ा करन वाला काम आ भी डस्टिंग होर इस तरह के जेड़े मामलात ने ये क्लीयर करने हुंदे ने। अच्छा ओए ओ माल कुछ इधरों ले आके कंगा दे। हाँ जी कंगा, ये कंगा नहीं भाजी, इतने बर्तन होंगे है? नहीं नहीं वैसे ही शीशा लगा है, मैं चलो सिर वाले ही है ये शीशा भाजी, वैसे ही डेकोरेशन वास्ते लाया है, कड़ा हमाम यार पर मैं डेकोरेशन वास्ते लाया, मुंह तो बेचे नजर आता है ना, जिदे वास्ते भी लाया तुसी भाई जान, वो शीशा होता है इस करके भी तेरा दुकान खुली खुली लग रही है। मैं कह रहा हूं एक खुली वास्ते लाया या तंग वास्ते लाया, लेकिन मुंह मैं नजर आन दिया ना। हाँ जी हाँ जी, देखियो कंगा तेरा कंगा, मतलब पता मेनू लो ए लो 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 जी कंगा ले लो जनाब, झाड़ के दियो थोड़ा जा लो भाई कंगा लैन वास्ते दस यार। शावर दवा जी? नहीं अज मैं सेंटर चो चीर अच्छा लग रहा है, साइड तो अच्छा लगेगा वो, चलो ये अपनी मर्जी हुंदी है, दी कोई ऐसी गल नहीं, जे ते मौला जट वेख के आया तो सेंटर चो कढ़ लो। नहीं मौला जट दा की यार भी, अपनी मर्जी हुंदी है यार, बस इहदा केड़ा पिछे नूं वाला आप लो सर, तुहाडा कंगा नहीं सैट लग रहा है, कलर ऐतकी ना तेरा डार्क लगा आ, सेट सारे ही लगे भाई, डार्क ब्राउन ना, जेड़ा डार्क ब्राउन भी होएगा, ब्लैक भी होएगा, वाइट भी होएगा, सारी मैं कह रहा हूं जेड़ा मैं दाढ़ी नु ते बालों नु कलर लाया ना। अच्छा अच्छा, वो जरा डार्क ब्राउन ना ते बाबा देर ला लिया ना, तो इस वजह तो जरा ना तेज हो गया। चलो कोई ऐसी गल नहीं, तुसी सुनाओ सेहत तबीयत दा? अल्हम्दुलिल्लाह शुक्र है रब दा। की नाम तुहाडा जी? जी मेरा नाम मेरी वालदा ने रखिया सीगा लाल। लाल ते 10 जमातां 10 जमातां मैं पास हां ते लाल 10 भी मैनू कहंदे ने। है के तुसी सामले जाए हैं वैसे लाल लूल वाली गल तां कोई नहीं, ओ लाल बचपन दे विच मतलब हुण बुढ़ापा हुण ओ वक्त ओ खुराकां किथे रहियां ने, बचपन च बच्चा गुगलू जिहा हुंदा वा, मां उहनूं लाल वी कहंदी आ, पप्पू नन्ना ये वो, इक नाम आ कोई नहीं, लाल 10 मेरा नाम। लाल 10 जी जी। नहीं ओ वैसे मतलब के थोड़ा जिहा हुंदा ना मामला के मुंह दे हिसाब नाल ना होणा चाहीदा। आहो होना चाहिए, मां तो किसी वेले अपने पुत्र नु कहंदी है चन। हां हां चन, ओ चन वर्गा नहीं भी हुंदा मां वास्ते ते हुंदा है, हुंदा है। हां बिल्कुल है गल है। मुंडा ए मुंडा मेरा भतीजा भी है ते इथे मेरे कोल इथे दुकान ते ही हुंदे है। की नाम जी इहदा? इहदा नाम मक्खी है जी। मक्खी है? मक्खी ते अडाउन की दिया है? हां जी है। की करन है? भाई ने सफाई करन है। सफाई आ, सफाई करनी, डस्टिंग हो रही है, तुसी हुक्म करो सफाई करनी चाहिए। सीलिंग फैन आ, ब्रैकेट फैन भी हुंदे ने, पेडिस्टल फैन है, ते हवा अपनी दुकानदारी वास्ते है, नहीं ते चलाओ इहनूं, हैं चलांदे क्यों नहीं? नहीं ओ चल रिहा गा, वेखो छत वाला इक चल रिहा गा, कोई ऐसी गल नहीं। दुकानदार हुंदा ना उहनूं सौ चंगा लुच्चा लफंगा शरीफ बदमाश मक्खी लालटैन हर टाइप दे लोग उहदे मत्थे लगदे ने, लेकिन ਉਹਦਾ ਐਡਾ ਦੁਕਾਨਦਾਰ ਦਾ ਦੁਕਾਨਦਾਰੀ ਨਾਂ ਕਿਸ ਚੀਜ਼ ਦਾ ਹੈ? ਇਸੇ ਚੀਜ਼ ਦਾ ਨਾਂ ਆ ਕਿ ਅੱਗਾ ਅਦਾਰੀ ਹੈ ਜੀ। ਦਾਰੀ ਇੱਕ ਕੰਜਰੀ ਇੱਕ ਦੁਕਾਨਦਾਰ। ਅੱਛਾ ਇਹਦਾ ਕੰਮ ਵਨ ਸਵੰਨੇ ਗਾਹਕ ਨੂੰ ਰਾਜ਼ੀ ਕਰਕੇ ਭੇਜਣਾ। ਹਾਂ ਬਿਲਕੁਲ ਸਹੀ ਕਹਿ ਰਹੇ ਹੋ, ਆ ਗੱਲ ਨੂੰ ਸਮਝਿਆ। ਇਹ ਦਾਰੀ ਹੈ, ਇਹ ਤੁਹਾਡੇ ਅੱਗੇ ਲੁੱਚਾ ਆ ਜਾਵੇ ਤੁਸੀਂ ਤਾਂ ਵੀ ਹਾਂਜੀ ਕਹਿਣਾ, ਹਾਂਜੀ ਹਾਂਜੀ, ਤੁਹਾਡੇ ਅੱਗੇ ਸ਼ਰੀਫ ਆ ਜਾਵੇ ਤਾਂ ਵੀ ਹਾਂਜੀ ਕਹਿਣਾ। ਕਾਕੇ ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਭਾਈ ਸਾਹਿਬ ਨੇ ਜ਼ਿੰਦਗੀ ਗੁਜ਼ਾਰੀ, ਦੱਸੋ ਭਾਈ ਸਾਹਿਬ। ਓਏ ਤੁਸੀਂ ਸਹੀ, ਇਸ ਕਾਊਂਟਰ ਤੇ ਬਹਿ ਕੇ ਹਰ ਬੰਦੇ ਦੀ ਗੱਲ ਬਰਦਾਸ਼ਤ ਕਰਨੀ? ਇਸੇ ਤਰ੍ਹਾਂ ਹੀ ਆ ਦੁਕਾਨਦਾਰੀ, ਮਤਲਬ ਗਾਹਕ ਦੀ ਕਿਹੜੀ ਗੱਲ, ਗਾਹਕ ਵਨ ਸਵੰਨਾ ਹੁੰਦਾ ਹੈ, ਵਨ ਸਵੰਨੀਆਂ ਬੋਲੀਆਂ, ਹਾਂਜੀ ਹਾਂਜੀ, ਵਨ ਸਵੰਨੇ ਲੋਕ, ਕਿਸੇ ਨੇ ਭੈੜਾ ਬੋਲਣਾ ਕਿਸੇ ਨੇ ਚੰਗਾ ਬੋਲਣਾ, ਪਰ ਦੁਕਾਨਦਾਰ ਨੇ ਕੀ ਕਹਿਣਾ? ਹਾਂਜੀ
अल्लाह पाक तुहाडी लाइट ज्यादा करे। हाँ जी क्या बात है जी जी। ते बिस्मिल्ला देखो तुसी की मतलब है की है जी। हाँ जी ये मग ने ग्लास मग। हाँ जी ये मतलब घर जहेज का समान चाहिए जी। बिस्मिल्ला जनाब तुहाडी मशहूरी। हाँ जी सुन के। हाँ जी हाँ जी आया मैं जी। बिस्मिल्ला जी सुबहान क्राकरी एंड इलेक्ट्रॉनिक साढ़े को स्टीनलैस स्टील जिहड़ा मेलामाइन प्लास्टिक दूसरा जिहड़ा बोन चीनी बर्तन साढ़े को सारी वरायटी जहाज जहेज की हर वरायटी अल्लाह की रहमत नाल रखी। हाँ जी हाँ। मैंने दसिया कि लसूड़ी शाह ना जी आके। हाँ जी हाँ जी ते नाल गली अंदर जा गली अंदर आके नाल ही सज्जे हथ बेसमेंट च। मैं एग्जैक्ट किसी नूं पुछना भी नहीं पिया। नहीं नहीं साडी माशाला इत्थे कम अज कम 55-60 साल हो गए ने तुहानूं साडी इह दुकान। वैसे तुसीं अद्धा घंटा पहले नहीं आए शूट वास्ते। नहीं अद्धा घंटा पहले आए हैं पहले इह दुकान मेरे अब्बा ही करदे सी। उस तो बाद मैं कर रहा वहां अगो मेरा भतीजा वा आधे घंटे बाद असल मालिका ने करन लग पैनी। आ फिर ए ओना दा जिन्ना दी जिम्मेदारी आपे निभा लेंगे। हां बिल्कुल बिल्कुल जी जी। तुसी नाम नु याद कर ले रहे ना चीजां दे जी। आहो नाम नाम हुक्म करो जनाब साडे कोल आया देखो ते सही तो मैं दसया ते है। डिनर सेट कोई अच्छा दिखाओ। ओ पखे लाग गए ना बहुत जाओ तो डिटेंड हो जानी है जिड्डा कद्दा। ਤੈਨੂੰ ਮੈਂ ਅੱਗੇ ਕਿਹਾ ਵਾ ਗਾਹਕ ਨੇ ਪੁੱਤਰ ਨਾ ਬੇਟੇ ਗਾਹਕ ਨੂੰ ਨਾ ਹੁੱਜਤ ਨਹੀਂ ਕਰੀਦੀ ਹੁੰਦੀ। ਹਾਂ ਠੀਕ ਐ ਹਾਈ ਸਾਹਿਬ ਤੁਹਾਡੇ ਕੋਲ ਕਿੰਨਾ ਚਿਰ ਹੋ ਗਿਆ ਮੁੰਡੇ ਨੂੰ? ਓਏ ਆਹੋ ਬੈਲ ਆਈ ਤੁਸੀਂ ਵੈਸੇ ਇਕੱਠੇ ਹੀ ਆ ਸ਼ੂਟ ਤੇ ਕਿੰਨਾ ਚਿਰ ਹੋ ਗਿਆ? ਉਹ ਨਹੀਂ ਇਹ ਬੈਲ ਮੈਟ੍ਰਿਕ ਜੋ ਦੌੜਿਆ ਵੀ ਹੁਣ ਨਹੀਂ ਪੜਦਾ ਸੀਗਾ ਤੇ ਫਿਰ ਉਹ ਮੇਰਾ ਭਾਈ ਕਹਿੰਦਾ ਵੀ ਇਹਨੂੰ ਦੁਕਾਨ ਤੇ ਨਾਲ ਲੈ ਜਾਇਆ ਕਰੋ ਤੇ ਉਹ ਫਿਰ ਹੁਣ ਇੱਥੇ ਸਾਡੇ ਕੋਲ ਹੀ ਹੁੰਦਾ। ਬੇਟੇ ਗਾਹਕ ਨੂੰ ਨਾ ਇਦਾਂ ਹੁੱਜਤ ਲਾ ਕੇ ਗੱਲ ਨਹੀਂ ਕਰੀਦੀ। ਨਹੀਂ ਨਹੀਂ ਕੋਈ ਨਹੀਂ ਫਿਰ ਉਹ ਮੀਆਂ ਸਾਹਿਬ ਤੁਸੀਂ ਕੋਈ ਐਸੀ ਗੱਲ ਨਹੀਂ ਇਸ ਗੱਲ ਦਾ। ਭਾਜੀ ਮੈਂ ਤਾਂ ਸ਼ਰੀਫ ਆਦਮੀ ਆ। ਹਾਂ ਬਿਲਕੁਲ ਸਹੀ। ਕੋਈ ਉਦਾਂ ਦਾ ਕੱਬਾ ਹੋਵੇ ਤੂੰ ਮੂੰਹ ਚੋਂ ਗੱਲ ਕੱਢੇ ਅਗਲਾ ਤੇਰੇ ਰੈਪਟਾ ਕਰਾ ਦੇਵੇ। ਉਹ ਨਹੀਂ ਜਨਾਬ ਨਹੀਂ ਅੱਲਾ ਰਹਿਮ ਕਰੇ। ਭਾਜੀ ਸਾਹਿਬ ਗੱਲ ਨਹੀਂ ਤੁਸੀਂ ਸਮਝੇ ਕੋਈ ਨਹੀਂ ਬੈਠੋ ਤੁਹਾਡੇ ਨਹੀਂ ਕਰਾਉਂਦਾ ਮੈਂ ਤੁਸੀਂ ਬੈਠੋ ਬੈਠੋ ਖੁਸ਼ੀ ਇਸ ਕੰਮ ਦੇ ਵਿੱਚ ਖੁਸ਼ੀ ਤੁਹਾਡੀ ਹੈ ਜੀ? ਨਹੀਂ ਬਿਲਕੁਲ ਖੁਸ਼ੀ ਤੁਹਾਡੀ ਖੁਸ਼ੀ ਦੇ ਨਾਲ ਹੀ ਸਾਨੂੰ ਖੁਸ਼ੀ ਮੇਰੇ ਵਾਲੀ ਦੇਖੀ ਜਾਣ ਡਿਆ ਜਦੋਂ ਦਾ ਮੈਂ ਇੱਥੇ ਆਇਆ ਵੀਡੀਓ ਜਦੋਂ ਦਾ ਸ਼ੁਰੂ ਹੋਇਆ ਆ ਪਿਛਲੇ 8 ਮਿੰਟ ਲੰਘ ਗਏ ਆ ਆਪਣੇ ਉਸ ਬੰਦੇ ਵਾਲੀ ਵੀ ਦੇਖ ਲੈ ਤੂੰ ਮੇਰੇ ਵਾਲੀ ਦੇਖੀ ਜਾਣ ਡਿਆ ਐਡਾ ਜਵਾਨ ਬੰਦਾ ਕਦੇ ਦੇਖਿਆ ਨਹੀਂ ਪਹਿਲੇ ਮੈਂ ਤਦੀ ਕਹਿੰਦਾ ਉਰੇ ਹੋ ਜਾਓ ਟਿੰਡ ਹੋ ਜਾਣੀ ਹੈ ਤੇ ਐਦਾਂ ਕਰੋ ਪਤੀਲੇ। ਹਾਂਜੀ ਹਾਂਜੀ ਗਾਹਕ ਦੇ ਮਗਰ ਤੁਰੀਦਾ ਹੁੰਦਾ ਹੈ ਸਭ ਦੱਸਿਆ ਕਰੋ ਬੰਦੇ ਨੂੰ ਦਿਖਾ ਮਾਲ ਇਹਨਾਂ ਨੂੰ ਆ ਪੰਜਾਂ ਵਾਲਾ ਜਿਹੜਾ ਸੈੱਟ ਪਿਆ ਦੇਖਣਾ ਸਿਲਵਰ ਸਟੀਲ ਵਾਲਾ ਆ ਇਹਨਾਂ ਨੂੰ ਆ ਦੇਸ਼ਕੀਆਂ ਦਾ ਸੈੱਟ ਹੈ ਜੀ ਆ ਦੇਖੋ ਇੱਕ ਹਾਈ ਸਾਹਿਬ ਦੇਜਕੀਆਂ ਦਾ ਸੈੱਟ ਤੁਹਾਡੀ ਖੁਸ਼ੀ ਨਾਲ ਇੱਕ ਅਦਰ ਦੇਜਕੀਆਂ ਦਾ ਸੈੱਟ ਰੋਟੀ ਟਿਫਨ ਰੋਟੀ ਟਿਫਨ ਜੀ ਇਹ ਵੀ ਕਰਨਾ ਜੀ ਇਹ ਵੀ ਕਰ ਦਿਓ ਤੁਹਾਡੀ ਖੁਸ਼ੀ ਇਹ ਵੀ ਹੋ ਗਿਆ ਕੁੱਕਰ ਕੁੱਕਰ ਦੇਖੋ ਜੀ ਤੁਹਾਡੀ ਮਰਜ਼ੀ ਹੈ ਕਰ ਦਿਓ ਜੀ ਅੱਛਾ ਜੀ ਹੋਰ ਜੀ ਤੁਸੀਂ ਦੱਸੋ ਹੋਰ ਕੀ ਕੀ ਜਹੇਜ਼ ਹੁੰਦਾ ਹੈ ਜੀ ਤੁਸੀਂ ਦੱਸੋ ਉਹਦੇ ਵਿੱਚ ਤੁਹਾਡਾ ਤੇ ਜਹੇਜ਼ ਦੇਣ ਦਾ ਕੰਮ ਬਣਾਉਣ ਦਾ ਕੰਮ ਰੋਜ਼ਾਨਾ ਦਾ ਸਾਡੇ ਜਵਾਨ ਹੋਣ ਤੋਂ ਪਹਿਲੇ ਹੀ ਅੱਬਾ ਜੀ ਨੇ ਸਾਰੇ ਭਾਰ ਲਾ ਤੇ ਸਾਨੂੰ ਇਸ ਵਾਸਤੇ ਪਤਾ ਨਹੀਂ ਕੀ ਦੇਣਾ ਇੱਕ ਕਰ ਦਿਓ ਜੀ ਓਵਨ ਜੀ ਠੀਕ ਹੈ ਨਾਲ ਉਹ ਵਖਾਣਾ ਜਿਹੜਾ ਹੁੰਦਾ ਹਾਈ ਸਾਹਿਬ ਜੀ ਜੀ ਤੁਸੀਂ ਤਾਂ ਪੁਰਾਣੇ ਬੰਦੇ ਆ ਹਾਂਜੀ ਹਾਂਜੀ ਜਿਹ ਚ ਮਿੱਠੇ ਚੌਲ ਜ਼ਰਦਾ ਪਕਾਈਦਾ ਨਾ ਹਾਂਜੀ ਸਟੀਲ ਦਾ ਹੁੰਦਾ ਹਾਂਜੀ ਹਾਂਜੀ ਆ ਠੀਕ ਹੈ ਛਾਣਨਾ ਆ ਪਿਆ ਉਹ ਵੀ ਮਿਲ ਜਾਏਗਾ ਆ ਬਸ ਠੀਕ ਹੈ ਠੀਕ ਠੀਕ ਤੇ ਚਾਹ ਵਾਲਾ ਇੱਕ ਸੈੱਟ ਜਿਹੜਾ ਬਿਹਤਰੀਨ ਇਹਦੇ ਨਾਲ ਦਾ ਚੀਨੀ ਦਾ ਕਰਨਾ ਹੈ ਜਾਂ ਚੀਨੀ ਦਾ ਚੀਨੀ ਦਾ ਉਹ ਇਹਦੇ ਨਾਲ ਦਾ ਜਿਹੜਾ ਮੈਚਿੰਗ ਸੈੱਟ ਹੈਗਾ ਨਾ ਉਹ ਮਤਲਬ ਜਿਹੜਾ ਇਹਦੇ ਨਾਲ ਦੋ ਉਹ ਪਿਆ ਜੀ ਇਹਦੇ ਦੇ ਬਸ ਠੀਕ ਆ ਇਹ ਦੋਵੇਂ ਅਸੀਂ ਪੈਕਿੰਗ 'ਚ ਹੀ ਪਏ ਨੇ ਕਲਰ ਡਿਜ਼ਾਈਨ ਤੁਸੀਂ ਪਸੰਦ ਕਰ ਮੇਰਾ ਤਾਂ ਬਦਤਮੀਜ਼ੀ ਨਾਲ ਬੋਲਣ ਡਿਆ ਜਿਹੜਾ ਤੇਰਾ ਮਾਲਕ ਆ ਤੂੰ ਉਹਦੇ ਨਾਲ ਤਾਂ ਜ਼ਰਾ ਠੰਡਾ ਹੋ ਕੇ ਬੋਲ ਜਾਂ ਤੂੰ ਫਿਰ ਇਦਾਂ ਕਰ ਉੱਥੋਂ 2200 ਰੁਪਏ ਦਾ ਇੱਕ ਪਿਸਤੌਲ ਲੈ ਤੇ ਖੁੜਾ ਜਿਹਾ ਗਲਮਾ ਕਰਕੇ ਤਾਂ ਉੱਥੋਂ ਪੀਰ ਉੱਥੋਂ ਮਹੱਲ ਸੈਨਮੇ ਕੋਲੋਂ 250-300 ਦੀ ਖੇੜੀ ਪਾ ਕੇ ਨਾ ਉਹ ਨਹੀਂ ਤੇ ਸੂਟ ਚਿੱਟੇ ਨੂੰ ਮਾਇਆ ਦਵਾ ਕੇ ਤੇ ਗਲ ਪੈ ਕਿਸੇ ਦੇ ਲੱਗੇ ਪਤਾ ਸਿਰ ਪਾੜ ਉਹ ਨਹੀਂ ਬਾਜੀ ਤੁਸੀਂ ਕੋਈ ਐਸੀ ਓਏ ਮਤਲਬ ਮੁੰਡੇ ਨੂੰ ਇਹਨੂੰ ਤੁਸੀਂ ਸੇਲਮੈਨ ਰੱਖਿਆ ਹੈ ਇਹਨੂੰ ਟਰਨੈਲ ਲਵਾਓ ਕਿਤੇ ਜਾ ਕੇ ਹੁਕਮ ਕਰੋ ਤੁਸੀਂ ਜੋ ਮੈਨੂੰ ਮੈਂ ਭਾਜੀ ਕਦੋਂ ਚਪੇੜਾ ਮਾਰ ਮਾਰ ਦੱਸਣ ਆ ਗਿਆ ਸੱਟ ਲੈ ਚਪੇੜਾ ਮਾਰਨੀਆਂ ਲੈ ਤੂੰ ਚਪੇੜਾ ਓਏ ਕੋਈ ਐਸਾ ਬੰਨੇ ਮੱਗਾ ਖਾ ਲੈਣਾ ਮੇਰੇ ਕੋ ਤੁਹਾਨੂੰ ਦੱਸਣ ਨਹੀਂ ਮੱਗਾ ਬੈਠੋ ਤੁਸੀਂ ਤੁਹਾਨੂੰ ਕੀ ਖਾਣਾ ਪੀਣਾ ਕੀ ਖਿਦਮਤ ਕਰੀਏ ਤੁਹਾਡੀ ਬੇਵਕੂਫਾ ਕੋਈ ਨਹੀਂ ਬੈਠੋ ਬਿਸਮਿਲਾ ਕੀ ਤੁਹਾਨੂੰ ਚਾਹ ਪੀਓਗੇ ਬੋਤਲ ਪੀਓਗੇ ਚਾਹ ਖੇ ਪੀਣੀ ਹਾਈ ਸਾਹਿਬ ਉਹ ਨਹੀਂ ਨਹੀਂ ਬਿਸਮਿਲਾ ਤੁਸੀਂ ਬੈਠੋ ਗਾ ਮੈਂ ਤਾਂ ਤੁਸੀਂ ਇਹ ਦੇਖੋ ਹਾਂਜੀ ਹਾਂਜੀ ਹਕੀਮ ਕੋ ਦਵਾਈ ਲੈਣ ਗਿਆ ਅੱਛਾ ਜੀ ਇੱਥੇ ਨਾ ਦਰਦ ਹੁੰਦੀ ਸੀ ਵੱਖੀ 'ਚ
अच्छा अच्छा शाहकोट हकीम बहुत अच्छा अच्छा दवाई लैन डे तो मेरे मगर बाजी एक नंबर अच्छा जी मेरे तो बाद उन्हें दवाई लैनी सी अच्छा अच्छा तो वो हकीम साहब नजर आए है कि साढ़े पुराने खानदानी तालुकात अच्छा अच्छा ठीक तो मैं उन्होंने कहा मैं क्या जी के दवाई दो ठीक हो जाइए ठीक है तो अपने गुआढ़ियों की बच्ची का विआह आन डे है अच्छा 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 तो मैं क्या हकीम साहब नाले ना हाँ जी कोई हिस्सा भी पाना है माड़े बंदे ने गरीब बंदे ने मैं क्या जी जिनी मेरी औकात सी ना जी ठीक है ओदे मुताबक रोटी मैं अपने जुम्मे ले ली माशाल्लाह इदां ही हुंदा है ये रल मिल के काम हुंदा देखो ओ बाजी मैनूं कहंदी हां जी कि भा किथे दा मैं क्या फैसलाबाद दा जी अच्छा अच्छा उन्हें क्या परेशान नहीं होना हां ठीक है उन्हें तुहाडी दुकान दा एड्रैस दिता अच्छा ओ कहंदे जी बस उत्थे चले जाओ हां ठीक सारा जहेज हां जी हां जी तुहानूं मुफ्त मिलेगा उत्थों चाह लिया नाले बोतल च चाह खड़ो जा एक मिनट चाह लिया हूं सठा दी नहीं सौ दी हूं फिर किलो चीनी पहलवान नु एक कड़ाई दा भी कहा वा खड़ो जा एक मिनट अल्लाह भला करे उस औरत दा वो तो मेरे वास्ते फरिश्ता बन के उत्थे आई है वो दवाई दा तो मामला ही नहीं सीगा आई वो फरिश्ता बन के ही है लेकिन साडे लई वो इजराइली बन के आई है साडे लई कोई एडी गल चंगी नहीं ये तेनू किसी ने गलत दस्या तो इत्थे भाईजान हर चीज़ का जिहड़ा ना ਅਸੀਂ ਹੋਲਸੇਲ ਦੇ ਹਿਸਾਬ ਨਾਲ ਤੁਹਾਡਾ ਬਿੱਲ ਬਣਾ ਦੇਵਾਂਗੇ ਤੇ ਤੁਹਾਡੇ ਨਾਲ ਪਿਆਰ ਤੁਹਾਡੇ ਬਿੱਲ ਜਿਹੜੇ ਆ ਉੱਤੋਂ ਹੀ ਤਰਨੇ ਆ ਜੀ ਛੁਰੀਆਂ ਕਿੱਥੇ ਪਈਆਂ ਜੀ ਉਹ ਛੁਰੀਆਂ ਵਾਲਾ ਸਾਈਡ ਤੇ ਔਰ ਚਮਚਿਆਂ ਵਾਲੇ ਦੇ ਨਾਲ ਉਹ ਜਿੱਥੇ ਸਪੂਨ ਛੁਰੀਆਂ ਨਾ ਵੱਡੀਆਂ ਵੀ ਕਰ ਦੇਣਾ ਦੋ ਤੇ ਦੋ ਛੋਟੀਆਂ ਕਰ ਦੇਣਾ ਕੀ ਕੁਰਬਾਨੀ ਆ ਲਾਗੇ ਕੋਈ ਬੱਕਰਾ ਈਦ ਆ ਰਹੀ ਆ ਤੁਹਾਡੀ ਉਹ ਗੱਲ ਹੋਰ ਆ ਭਾਈ ਉਹ ਸਪੂਨ ਨਹੀਂ ਜਿੱਥੇ ਪਏ ਸਟੈਂਡ ਉਹਦੇ ਨਾਲ ਰੱਖੀਆਂ ਨੇ ਉੱਥੇ ਬਸ ਠੀਕ ਆ ਸਪੂਨਾਂ ਦੇ ਕੋਲ ਜਾ ਕੇ ਤੂੰ ਸਕੂਨ ਕਰ ਉੱਥੇ ਬਸ ਸਪੂਨ ਮਤਲਬ ਹੁੰਦਾ ਚਮਚੀ ਚਮਚ ਦੀ ਗੱਲ ਕਰਦੇ ਆ ਤੇ ਉਹ ਚਮਚਗੀਰੀ ਨਹੀਂ ਹੈਗੀ ਉੱਥੇ ਪਈਆਂ ਨੇ ਦੋ ਵੱਡੀਆਂ ਉੱਥੇ ਰੱਖੀਆਂ ਆਇਆ ਤੇ ਤੂੰ ਇੰਜ ਆ ਕਿ ਜਿਵੇਂ ਤੂੰ ਕੋਈ ਮਿਲ ਓਨਰ ਆ ਤੇਰਾ ਬੜਾ ਕਾਰੋਬਾਰ ਆ ਜਿਵੇਂ ਤੂੰ ਫੋਰਚੂਨਰ ਚ ਉਤਰਿਆ ਮੇਰੇ ਕੋ ਮੱਗਾਂ ਨਾ ਖਾ ਲਈ ਇਹਨੂੰ ਸਮਝਾਓ ਜੀ ਦੁਕਾਨਦਾਰੀ ਜਿਹੜੀ ਹੁੰਦੀ ਆ ਉਹ ਕੰਜਰੀ ਬਣ ਕੇ ਕਰਨੀ ਪੈਂਦੀ ਆ ਇਹ ਔਰਤ ਦਾ ਕੰਮ ਹੁੰਦਾ ਗੱਲ ਸੁਣਨੀ ਹੁੰਦੀ ਆ ਇਹਨੂੰ ਜੀ ਉੱਥੋਂ ਰੇਲ ਬਾਜ਼ਾਰ ਦੇ ਵਿੱਚੋਂ ਇਹਨੂੰ ਸੂਟ ਲੈ ਦਿਓ ਚਿੱਟਾ ਇਹਨੂੰ ਖੇੜੀ ਲੈ ਦਿਓ 250-300 ਦੀ ਮੂੰਹ 'ਚ ਪਾਨ ਰੱਖੇ 2200-2300 ਦਾ ਪਸਤੌਲ ਲੈ ਦਿਓ ਇਹ ਬਦਮਾਸ਼ੀ ਕਰੇ ਹੈਂ ਹਾਈ ਸਾਹਿਬ ਡਿਨਰ ਸੈੱਟ ਜਿਹੜਾ ਨਾ ਉਹ ਪੈਕ ਅੱਛੇ ਤਰੀਕੇ ਨਾਲ ਕਰਨਾ ਇੰਜ ਦਾ ਪੈਕ ਕਰਾਂਗੇ ਕਿ ਤੈਨੂੰ ਅਸੀਂ ਡਿਨਰ ਸੈੱਟ ਇੰਨੇ ਪਾ ਦੇਣੇ ਆ ਜਹੇਜ਼ ਵਾਲਿਆਂ ਨੇ ਕਹਿਣਾ ਬੰਦਾ ਹੀ ਦੇ ਦਿਓ ਕੁੜੀ ਨੂੰ ਨਹੀਂ ਗੱਲ ਤਾਂ ਮੁੰਡੇ ਦੀ ਠੀਕ ਹੈ ਚਾਹ ਦਾ ਸੈੱਟ ਜਿਹੜਾ ਆ ਉਹ ਕਿੰਨੀਆਂ ਚਾਹਾਂ ਪੈਂਦੀਆਂ ਨੇ ਹਾਂਜੀ ਜਿੰਨੀਆਂ ਵੀ ਪੈਂਦੀਆਂ ਨੇ ਪਹਿਲੇ ਬਿੱਲ ਦੀ ਗੱਲ ਆਪਣੀ ਕਰ ਲਈਏ ਤੈ ਜੋ ਤੂੰ ਲੈਣਾ ਬਿੱਲ ਹਾਈ ਸਾਹਿਬ ਬਹੁਤ ਆਉਂਦਾ ਬਿੱਲ ਦੀ ਗੱਲ ਨਾ ਕਰੋ ਉਹ ਤੈਨੂੰ ਇਸ ਬਿੱਲ ਦੀ ਗੱਲ ਕਰਨ ਆਇਆ ਜਿਹੜੇ ਤੂੰ ਕਹਿਣ ਨੇ ਆ ਵੀ ਪੈਕ ਕਰ ਦਿਓ ਆ ਵੀ ਪੈਕ ਕਰ ਦਿਓ ਜਿਹਨੇ ਹਾਈ ਸਾਹਿਬ ਜਿਹਦਾ ਇੱਕ ਪੱਖਾ ਤੇ ਇੱਕ ਬਲਬ ਹੈ ਨਾ ਜੀ ਉਹਨੂੰ ਵੀ 20,000 ਆਉਂਦੇ ਆ ਜੀ ਯਾਰ ਇਹ ਵਾਪਡਾ ਦੇ ਮਾਮਲਾ ਤਾਂ ਸਾਡਾ ਕਰੋਕ ਇਹ ਵਾਪਡਾ ਦੇ ਮਾਮਲਾ ਨਹੀਂ ਹਾਈ ਸਾਹਿਬ ਤੁਹਾਡੇ ਤੇ ਮੇਰੇ ਮਾਮਲਾਤ ਨੇ ਆਹੋ ਵੀ ਤੇਰੇ ਜਿੱਥੇ ਵਾਪਡਾ ਨੇ ਭਰਨਾ ਬਿੱਲ ਬਿੱਲ ਕਿਹਨੇ ਭਰਨਾ ਜਿਹਨੇ ਮੀਟਰ ਲਵਾਇਆ ਤੇ ਫਿਰ ਤੇਰੇ ਸਾਡੇ ਹੋ ਗਏ ਨਾ ਜੀ ਯਾਰ ਤੇ ਯਾਰ ਤੂੰ ਫਿਰ ਤੇਰੇ ਇਹਦੇ ਮਾਮਲਾ ਸੀ ਤੇ ਤੂੰ ਦੁਕਾਨ ਬੰਦ ਤੋਂ ਬਾਅਦ ਮਿਲ ਲੈਣਾ ਸੀ ਹੈ ਤੁਸੀਂ ਆਇਆ ਤੂੰ ਇੰਜ ਆ ਜਿਵੇਂ ਤੂੰ ਪਤਾ ਨਹੀਂ ਕੀ ਬਲਾ ਵਾ ਕੋਈ ਜੀ ਆਹ ਵੀ ਪੈਕ ਕਰ ਦਿਓ ਉਹ ਵੀ ਕਰ ਦਿਓ ਜੀ ਉੱਥੇ ਇੱਕ ਮੈਂ ਦਵਾਈ ਲੈਣ ਗਿਆ ਮੇਰੇ ਗੁਰਦੇ ਦੇ ਵਿੱਚ ਪਤਾ ਨਹੀਂ ਕੀ ਹੋ ਗਿਆ ਇਹਦੇ ਜੀ ਅੱਲਾ ਪਾਕ ਕੰਮ ਕਰਾਉਂਦਾ ਦਵਾਈ ਵਾਲੇ ਅਸਲ 'ਚ ਮੈਨੂੰ ਉਹ ਔਰਤ ਮਿਲੀ ਉਹਨੇ ਕਿਹਾ ਜੀ ਉਹਨਾਂ ਕੋਲ ਚਲ ਜਾਓ ਕਿੰਨੇ ਕਿਹਾ ਸੀ ਤੈਨੂੰ ਹਾਈ ਸਾਹਿਬ ਜਿਹੜੇ ਕੌੜੇ ਬੰਦੇ ਹੁੰਦੇ ਨਾ ਇਹ ਬੜਬੋਲੇ ਹੁੰਦੇ ਢਿੱਡੋਂ ਸਾਫ਼ ਹੁੰਦੇ ਜੀ ਹੈਂ ਹੁਣ ਸਮਝ ਆਈ ਹੈ ਤੈਨੂੰ ਇਹਨਾਂ ਦਾ ਇਸ ਗੱਲ ਦਾ ਗੁੱਸਾ ਨਹੀਂ ਕਰੀਦਾ ਕਿਸ ਗੱਲ ਦਾ ਮਸਲਾ ਹੁੰਦਾ ਸਿਰਫ ਮੀਸਣੇ ਦਾ ਜਿਹਨੇ ਉੱਤੋਂ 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 ਮਿੱਠਾ ਬੋਲ ਬੋਲੀ ਜਾਣਾ ਤੇ ਵਿੱਚੋਂ ਇਸ ਮੁੰਡੇ ਦਾ ਕੋਈ ਗੁੱਸਾ ਨਹੀਂ ਮੇਰਾ ਕੋਈ ਗੁੱਸਾ ਨਹੀਂ ਤੇ ਮੀਸਣਾ ਤੁਸੀਂ ਪਛਾਣ ਲਓ ਹਾਂ ਨਹੀਂ ਮੀਸਣੇ ਦਾ ਕਿਤੇ ਕੋਈ ਮਤਲਬ ਜਿੱਥੇ ਸ਼ਨਾਖਤੀ ਕਾਰਡ ਬਣਦਾ ਉੱਥੋਂ ਚਿੱਟ ਮਿਲਦੀ ਆ ਕੋਈ ਨਾਦਰਾ ਵਾਲੇ ਦੱਸਦੇ ਨੇ ਵੀ ਮਤਲਬ ਇਹ ਮੀਸਣਾ ਵਾ ਤੇ ਆ ਉਹ ਆ ਤੇ ਫਲਾਣਾ ਭਾਈ ਸਾਹਿਬ ਬੰਦੇ ਦੇ ਕਰਤੂਤ ਦੱਸਦੇ ਹੁੰਦੇ ਆ ਉਹ ਨਜ਼ਰ ਆਉਂਦੇ ਸੰਡਾ ਆ ਕਿ ਤੈਨੂੰ ਆਪਣਾ ਖਿਆਲ ਨਹੀਂ ਆਪਣੇ ਕੱਦ ਕਾਠ ਦਾ ਹੀ ਕਰ ਲਾ ਇਹ ਹੈ ਕਿ ਮੈਂ ਜਿਹਲੇ ਦੁਕਾਨ ਚੋਂ ਅੰਦਰ ਵੜਿਆ ਨਾ ਜੀ ਮੈਨੂੰ ਉਸ ਟਾਈਮ ਹੀ ਤੁਹਾਡੇ ਚਿਹਰੇ ਨਜ਼ਰ ਆ ਗਏ ਸੀ ਮੈਂ ਕਿਹਾ ਇਹ ਲੋਕ ਉਹ ਲੋਕ ਨੇ ਜਿਹੜੇ ਰੱਬ ਦੀ ਰਾਹ ਤੇ ਨਾ ਮਤਲਬ ਕਿ ਬੱਚੀਆਂ ਦਾ ਸੋਚ ਨਹੀਂ ਤੂੰ ਜਦੋਂ ਅੰਦਰ ਵੜਿਆ ਸਾਡੇ ਮੂੰਹ ਤੇਰੇ ਹਾਲ ਸੀ ਕਿ ਤੂੰ ਫੌਰੀ ਵੇਖ ਕੇ ਪਛਾਣ ਲਿਆ ਕਿ ਇਹ ਬੰਦੇ ਜਿਹੜੇ ਬੜੇ ਚੰਗੇ ਨੇ ਤੇ ਬੜੇ ਮੇਰਾ ਤੇ ਮੂੰਹ ਹੀ ਇੱਧਰ ਸੀਗਾ ਮੈਂ ਬਰਤਨ ਸਾਫ਼ ਕਰਨ ਗਿਆ ਇਸ ਗੱਲ ਨਾਲ ਫਰਕ ਹੀ ਨਹੀਂ ਪੈਂਦਾ ਕਿ ਮੂੰਹ ਕਿੱਧਰ ਨੂੰ ਸੀਗਾ ਕੀ ਮਤਲਬ ਲੇਕਿਨ ਤੇਰਾ ਮੂੰਹ ਹੁਣ ਬਾਹਰ ਨੂੰ ਹੋਣਾ ਚਾਹੀਦਾ ਹਾਂ ਹਾਂ ਮੈਂ ਜਾਣਾ ਹੈ ਵਾਪਸ ਆ ਕੋਈ ਨਹੀਂ ਤੁਸੀਂ ਵਾਪਸ ਜਾਣਾ ਵਾ ਤੇ ਦੇਖੋ ਦੁਕਾਨਦਾਰੀ ਆ ਸਾਡੀ ਦੇਖੋ ਮੈਂ ਤੁਹਾਨੂੰ ਇੱਕ ਸ਼ਾਰਟ ਜੀ ਗੱਲ ਦੱਸਦਾ ਬਾਊ ਹਰ ਸ਼ਖਸ ਜਿਹੜਾ ਹੈਗਾ ਆਪਣੇ ਪੇਟ ਦੀ ਖਾਤਰ ਬੈਠਾ ਹੈ ਅੱਲਾ ਨੇ ਪੇਟ ਤੁਹਾਡਾ ਇੰਨਾ ਭਰਨਾ ਆ ਕਿ ਤੁਸੀਂ ਛੱਡ ਗੱਲਾਂ ਦਿਓ ਕੀ ਮਤਲਬ
ਮਤਲਬ ਕਿ ਤੁਹਾਨੂੰ ਭੁੱਖ ਰਹਿਣੀ ਨਹੀਂ ਕਿਸੇ ਗੱਲ ਦੀ, ਤੁਹਾਡੀ ਰੋਟੀ ਰੋਟੀ ਛੁੱਟ ਜਾਣੀ, ਜਵਾਬ ਦੇ ਦੇਣਾ ਅਗਲਿਆਂ ਨੇ। ਕਿਹਨਾਂ ਨੇ ਜਵਾਬ ਦੇ ਦੇਣਾ? ਮਤਲਬ ਕਿ ਤੁਹਾਨੂੰ ਤਮਾ ਹੀ ਨਹੀਂ ਰਹਿਣੀ ਕਿਸੇ ਸ਼ਾਇਦ ਦੀ, ਅਗਲਿਆਂ ਨੇ ਕਹਿਣਾ ਕਿ ਪਾਣੀ ਦਾ ਘੁੱਟ ਵੀ ਇਹਦੇ ਅੰਦਰ ਗਿਆ ਤੇ ਇਹ ਗਿਆ। ਓਏ ਇੱਕ ਮਿੰਟ ਮੇਰੀ ਗੱਲ ਸੁਣ ਲਾ, ਜਦ ਤੱਕ ਬੰਦਾ ਸਾਹ ਲੈਂਦਾ ਵਾ ਇਹ ਦੁਨੀਆ ਦੀ ਲਾਲਚ ਵਿੱਚ ਹੀ ਆ, ਤੂੰ ਇਹ ਕਿਹੜਾ ਸਾਨੂੰ ਤਬਲੀਗ ਜੀ ਕਰਨ ਲੱਗ ਪਿਆ? ਉਹਨੇ ਮਾਈ ਨੇ ਤੈਨੂੰ ਕਿਹਾ ਹੋਣਾ ਵਾ ਕਿ ਲਸੂੜੀ ਸ਼ਾਹ ਸਰਕਾਰ ਦੇ ਜਾ ਕੇ ਦੁਆ ਕਰ, ਉਹ ਧੀ ਦਾ ਕਿਤੋਂ ਸਰ ਜਾਏਗਾ ਤੇ ਤੂੰ ਦੁਕਾਨ ਤੇ ਆ ਗਿਆ। ਆ ਤੈਨੂੰ ਨਾ ਕਿਸੇ ਬਹੁਤ ਵੱਡੇ ਬੰਦੇ ਨਾਲ ਹੋਣਾ ਚਾਹੀਦਾ, ਕਿਉਂਕਿ ਤੇਰੀ ਬੋਲੀ ਜਿਹੜੀ ਆ ਨਾ ਉਹ ਇੰਜ ਦੀ ਆ ਕਿ ਬੰਦੇ ਦਾ ਤਰਾਹ ਕੱਢਣ ਦੀ। ਇੱਕ ਵਾਰੀ ਤੂੰ ਨਾ ਇਹ ਬਰਤਨ ਵਾਲਾ ਕੰਮ ਛੱਡ ਕੇ ਕਿਸੇ ਤਕੜੇ ਕਿਸੇ ਵਜ਼ੀਰ ਮਸ਼ੀਰ ਨਾਲ ਨਾ, ਉਹਦੇ ਨਾਲ ਮਤਲਬ ਕਿ ਡੇਰੇਦਾਰੀ ਕੀ ਮਤਲਬ ਇਹ ਮੁੰਡਾ, ਯਾਨੀ ਮੇਰਾ ਕੰਮ ਛੱਡ ਕੇ ਤੇ ਹੋਏ ਨੂੰ ਹੋਰ ਕੰਮ ਤੇ ਲਾ ਦੇ ਕਿਤੇ। ਉਹ ਭਾਈ ਇਹ ਵਿਹਲਾ ਨਖੱਟੂ ਸੀਗਾ, ਮੈਟ੍ਰਿਕ ਕਲੀਅਰ ਪੇਪਰ ਦੋ ਵਾਰੀ ਦਿੱਤੇ ਰਹਿ ਗਿਆ, ਮੇਰੇ ਭਰਾ ਨੇ ਆਖਿਆ ਭਾਜੀ ਇਹਨੂੰ ਨਾਲ ਲੈ ਜਾ ਕਰੋ, ਤੂੰ ਅੱਗੋਂ ਇਹਨੂੰ ਨਵੇਂ ਰਾਹ ਇਹਨਾਂ ਕੰਮਾਂ ਤੋਂ ਤੇ ਇਹਨੂੰ ਅੱਗੇ ਹਟਾਇਆ। ਪੁੱਤਰ ਪੈਕ ਕਰ ਹੈ ਸਭ ਕੁਝ, ਕੀ ਪੈਕ ਕਰਾਂ? ਕੀ ਪੈਕ ਕਰਨਾ? ਪੈਸੇ ਕਿਹੜੇ? 42,000 ਰੁਪਏ ਦਾ ਤੈਨੂੰ ਆ ਦੱਸਿਆ? ਇਹ ਤੁਹਾਡਾ ਜਿਹੜਾ 42,000 ਰੁਪਏ ਦਾ ਨਾ, ਇਹ ਉੱਤੇ ਜਾ ਕੇ 42 ਲੱਖ ਦਾ ਮਨਜ਼ੂਰ ਹੋਣਾ। ਕੀ ਮਤਲਬ? ਇਹ ਤੁਹਾਨੂੰ ਤੂੰ ਉੱਤੇ ਜਾ ਕੇ, ਇਹ ਜੇ ਤੁਸੀਂ ਇੱਥੇ ਜਿਹੜਾ ਦੇਣਾ ਹੈ ਨਾ, ਹਾਂਜੀ, 70 ਗੁਣਾ ਹੋ ਕੇ ਮਿਲਣਾ ਤੁਹਾਨੂੰ, ਤੇ ਤੂੰ ਪਹਿਲੇ 70 ਗੁਣਾ ਦਵਾ ਦੇਣਾ, ਉਹ ਚੋਂ 1 ਗੁਣਾ ਤੈਨੂੰ ਦੇ ਦੇਵਾਂਗੇ। ਇੰਜ ਕਰ ਲਾ। ਆਹੋ ਇਹ ਵੈਸੇ ਬਿਹਤਰ ਹੈ। ਮੈਂ ਤਾਂ ਦੇਖੋ ਜੀ, ਅਸੀਂ ਕਿਹੜਾ ਦੁਕਾਨਦਾਰ ਆ, ਸਾਨੂੰ ਇਹਨਾਂ ਗੱਲਾਂ ਦਾ ਕੈਲਕੂਲੇਸ਼ਨਾਂ ਦਾ ਤਾਂ ਪਤਾ ਨਹੀਂ। ਨਹੀਂ ਤੈਨੂੰ ਸਾਨੂੰ ਤਾਂ ਮੋਟੀ ਮੋਟੀ ਗੱਲ ਦਾ ਪਤਾ ਹੈ ਕਿ ਸਵਾਬ ਦਾ ਕੰਮ ਆ ਭਾਏ ਨੇ। ਸਵਾਬ ਦਾ ਕੰਮ ਕਰ, ਸਵਾਬ ਦਾ ਕੰਮ ਆ, ਉੱਥੇ ਇੱਕ ਜਾ ਕੇ ਨਾਈਆਂ ਦੇ ਕੋਲੋਂ ਇੱਕ ਪਤੀਲਾ ਲੈ, ਰੂਹ ਅਫਜ਼ਾ ਦੀ ਬੋਤਲ ਲੈ, ਆ ਹੈ 1 ਕਿਲੋ ਕੁ ਨਿੰਬੂ ਲੈ, 5 ਕਿਲੋ ਚੀਨੀ ਲੈ, ਤੇ ਉੱਥੇ ਸਬੀਲ ਲਾ ਕੇ ਬਹਿ ਜਾ। ਇਹ ਵੀ ਸਵਾਬ ਦਾ ਕੰਮ ਹੈ। ਇਹ ਮੈਂ ਕਰਾਂਗਾ, ਹਾਂ ਮੈਂ ਕਰਾਂਗਾ। ਮੈਂ ਇਹ ਹੁਣ ਤੁਹਾਡੇ ਤੋਂ ਫ੍ਰੀ ਹੋ ਗਿਆ ਨਾ ਜੀ, ਅਗਲੀ ਵਾਰੀ ਕਰਿਆਨੇ ਵਾਲੇ ਦੀ ਹੈ, ਅੱਛਾ ਉਹਦੇ ਕੋਲ ਜਾਣਾ ਹੈ, ਤੇ ਮੈਂ ਉਹਦੇ ਕੋਲ 2 ਬੋਤਲਾਂ ਰੂਹ ਅਫਜ਼ਾ ਵੀ ਲੈ ਲਾਂਗਾ, ਇਹ 'ਚ ਕਿਹੜਾ ਸਮੱਸਿਆ? ਹਾਂ ਜਿਵੇਂ ਇੱਥੋਂ ਸਮਾਨ ਲੈਣ ਆਇਆ? ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ। ਨਹੀਂ ਤੂੰ ਇਹ ਕਿੱਥੇ ਆ ਤੇਰਾ ਉਹ ਬੁਗਦਾ ਜਿਹਦੇ ਨਾਲ ਤੂੰ ਇੱਦਾਂ ਹੀ ਵੱਢ ਵੱਢ ਕੇ ਲੰਘੀ ਜਾਣਾ ਬਾਜ਼ਾਰ ਨੂੰ? ਜ਼ਬਾਨ ਉਹ ਲੁਤਰੀ ਤੇਰੀ ਕੈਸੀ ਆ, ਕੱਦ ਕਾਠ ਆਪਣਾ ਤੂੰ ਵੇਖ, ਤੂੰ ਆਪ ਮਿਹਨਤ ਮਜ਼ਦੂਰੀ ਕਰਕੇ ਜੇ ਅਗਰ ਮਹੱਲੇ ਦੀ ਧੀ ਭੈਣ ਆ ਤੇ ਹਿੰਮਤ ਕਰ, ਜਿੰਦੇ ਤੇਰੀ ਤਫੀਕ ਆ ਉਹ ਵਿਆਹ ਦੇ। ਤੂੰ ਸਿੱਧਾ ਆਣ ਕੇ ਸਾਨੂੰ ਕਹਿ ਕੇ ਜੀ ਬੱਚੀ ਦਾ ਵਿਆਹ ਵਾ, ਕੋਈ ਤੁਹਾਡੇ ਕੋਲ ਸਰਦਾ ਬਣਦਾ, ਅਸੀਂ ਕਹੀਏ ਕਿ ਆ ਯਾਰ ਸਾਡੇ ਕੋਲੋਂ ਸਰਦਾ ਬਣਦਾ, ਬਾ ਠੀਕ ਆ। ਤੇਰੇ ਕੋਲੋਂ ਕਿੰਨਾ ਕੁ ਸਰਦਾ ਬਣਦਾ ਹੋਣਾ? ਤੇਰੇ ਕੋਲੋਂ ਕਿੰਨਾ ਕੁ ਬੰਦਾ ਸਾਫੀ ਤਾਂ ਤੂੰ ਨਵੀਂ ਲੈ ਨਹੀਂ ਸਕਦਾ, ਸਾਫੀ ਤੂੰ ਪੁਰਾਣੀ ਮੋਢੇ 'ਤੇ ਰੱਖੀ ਹੈ, ਅਤੇ ਤੇਰੇ ਕੋਲ ਕੀ ਸਰ ਜਾਣਾ ਅਤੇ ਹਾਜੀ ਤੇਰੇ ਕੋਲ ਕੀ ਬਣ ਜਾਣਾ? ਕੀ ਮਤਲਬ? ਚਲੋ ਭਾਈ ਤੁਹਾਨੂੰ ਤੇ ਅਸੀਂ ਕੋਈ ਸਰਦਾ ਬਣਦਾ ਹੁਣ ਦੇ ਕੇ ਟੋਰਾਂਗੇ। ਹਾਂ ਹਾਂ ਜਿੰਨਾ ਵੀ ਹੈ, ਬਸ ਜਿੰਨਾ ਮੈਂ ਕਢਾ ਲਿਆ ਇੰਨਾ ਠੀਕ ਹੈ। ਇਹ ਨਹੀਂ ਨਿਕਲਿਆ, ਤੁਸੀਂ ਦੁਕਾਨੋਂ ਬਾਹਰ ਨਿਕਲਣਾ। ਹਾਂਜੀ, ਇਸ ਤਰ੍ਹਾਂ ਦੇ ਪਖੰਡੀ ਸੁਬਾਹ ਤੋਂ ਲੱਗ ਕੇ ਸ਼ਾਮ ਤੱਕ ਪਤਾ ਨਹੀਂ ਕਿੰਨੇ ਆਉਂਦੇ ਆ ਜੀ, ਸਮੇਂ ਲੱਗੀ ਆ ਕਿ ਨਹੀਂ? ਜੇ ਇਸ ਤਰ੍ਹਾਂ ਹੀ ਕੋਈ ਆਣ ਕੇ ਫੁੱਦੂ ਮਾਰਾ ਲਾਉਂਦੇ ਰਹਿਣ ਤੇ ਫਿਰ ਅਸੀਂ ਤਾਂ ਕਰ ਲਈਆਂ ਦੁਕਾਨਦਾਰੀਆਂ। ਇਹ ਝੰਗ ਬਦਾਸੀ ਤੇਰੀ ਭੰਡਾਂ ਵਾਲੀ ਤਬੀਅਤ ਆ ਹਾਜੀ ਸਾਹਿਬ, ਤੁਹਾਡੀਆਂ ਖੈਰਾਂ ਮੈਂ ਅੰਦਰ ਹੀ ਵੜਦਿਆਂ ਵੇਖਿਆ, ਤੁਸੀਂ ਮੈਨੂੰ ਮੌਜਜ਼ ਆਦਮੀ ਲੱਗ, ਤੈਨੂੰ ਕਿੰਨੇ ਕਿਹਾ ਮੌਜਜ਼ ਆਦਮੀ ਹੈ? ਕੀ ਮਤਲਬ ਲੱਗਣ ਡਿਆ ਉਹ? ਹੈ ਲੱਗਣ ਡਿਆ ਮੌਜਜ਼ ਆਦਮੀ ਹੈ ਤੈਨੂੰ ਕਹਿਣ ਡਿਆ? ਮੌਜਜ਼ ਬੜੇ ਚਵਲ ਨੇ। ਓਏ ਗੱਲ ਸੁਣ, ਉਹ ਕਾਕਾ ਮੌਜਜ਼ ਨੇ? ਓ ਭਾਈ ਕੀ ਹੋਇਆ ਤੈਨੂੰ? ਮੌਜਜ਼ ਆਦਮੀ ਇੱਟ ਵਜੀ ਤੈਨੂੰ ਹੋਣਾ ਹੀ, ਮੇਰੀ 7 ਮਹੀਨੇ ਦੀ ਤਨਖਾਹ ਨਹੀਂ ਦੇਣ ਡਿਆ? ਪਹਿਲੇ ਤੂੰ ਆਣ ਕੇ ਮੈਨੂੰ ਤਾਂ ਪੁੱਛ ਲਾ, ਤੂੰ ਆਉਂਦੇ ਆ ਪਹਿਲੇ ਹੀ ਡਾਇਰੈਕਟ ਮੌਜਜ਼ ਕਹਿਤਾ। ਗਾਹਕ ਤੇ ਤੂੰ ਦੜਾ ਹੀ ਦੇਣਾ ਵਾ, ਆਪਣੀ ਲੜਾਈ ਬਾਅਦ ਚ ਲੜ ਲਈ, ਆਪਣੀ ਲੜਾਈ ਬਾਅਦ ਚ। ਉਹਦੀ ਗੱਲ ਤਾਂ ਸੁਣੋ, ਕਹਿੰਦਾ ਮੌਜਜ਼, ਇਧਰੋਂ ਬੰਦਾ ਦਵੇ ਇੱਕ ਮੌਜਜ਼ ਨਜ਼ਰ ਆਉਣ ਡਿਆ। ਖੜੋ ਜਾ ਇੱਕ ਮਿੰਟ ਤੇਰਾ ਮੌਜਜ਼ ਜਿੱਡਾ ਤੇਰਾ ਕੱਦ ਕਾਠ ਨਾ, ਹੁਣ ਤੇਰੇ ਕੋਲ ਸਿਰਫ ਨਾ ਚਮੋਟਾ ਚਾਹੀਦਾ ਵਾ, ਜਿੱਦਾਂ ਦੀਆਂ ਤੂੰ ਗੱਲਾਂ ਕਰਦਾ, ਸਮਝ ਆਈ ਕਿ ਨਹੀਂ? ਚਮੋਟਾ ਮਤਲਬ ਚਮੋਟਾ ਜਿਹਨੂੰ ਕਹਿੰਦੇ ਵੀ ਬਗਲ ਚੋਕ ਦੁਰ ਲਾਹੀ ਖੈਰ 1 2 3। ਤੁਸੀਂ ਆਪਣਾ ਨਹੀਂ ਤੇ ਕੋਈ ਆਪਣੀ ਪਰਸਨੈਲਿਟੀ ਦਾ ਖਿਆਲ ਕਰ ਲਓ, ਚਮੋਟਿਆਂ ਤੋਂ ਇਹ ਵੀ ਜਾਨ ਨਹੀਂ ਛੁੱਟੀ ਤੁਹਾਡੀ, ਚੱਲ ਬਾਹਰੋ। ਓਏ ਹੈਲੋ ਭਾਈ, ਤੈਨੂੰ ਇੱਕੋ ਹੀ ਗੱਲ ਦੱਸੀ ਹੈਗੀ ਆ, ਇਹ ਭਾਈ ਜਹੇਜ਼ ਦਾ ਸਮਾਨ ਆ ਤੇ ਇਹ ਹੋਲਸੇਲ ਆ। ਉਹ ਜਿਹੜੀ ਮਾਸੀ ਹੋਣੀ ਉੱਥੇ ਸੀਗੇ ਦਵਾਈ, ਜਿਹੜੀ ਤੇਰੀ ਮਾਸੀ, ਯਾਦ ਕਰ ਲਓ, ਬਾਜੀ ਸੀ ਕਿ ਮਾਸੀ ਸੀ? ਬਾਜੀ ਮਾਸੀ ਗੱਲ ਇੱਕੋ ਹੀ ਅਦਬ ਦਾ ਮਕਾਮ ਆ ਸਾਰਾ। ਉਹ ਹੁਣੀ ਮਾਸੀ ਕਵੇ ਭਾਵੇਂ ਖਾਲਾ ਕਹਿ ਦੇਵੇ, ਇਹਦੀ ਕਿਹੜੀ ਗੱਲ ਆ? ਅੱਲਾ ਉਹਨਾਂ ਦਾ ਭਲਾ ਕਰੇ, ਹਾਂ ਕਿ ਤੁਹਾਡੇ ਵਰਗੇ ਨੇਕ ਬੰਦਿਆਂ ਕੋ ਉਹਨਾਂ ਨੇ ਭੇਜਿਆ। ਤੈਨੂੰ ਕਿੰਨੇ ਕਿਹਾ ਸੀ ਨੇਕ ਆ? ਸਾਨੂੰ ਪਹਿਲੇ ਕਦੀ ਮਿਲਿਆ ਜ਼ਿੰਦਗੀ 'ਚ? ਨਹੀਂ ਨਹੀਂ। ਤੇ ਫਿਰ ਤੈਨੂੰ ਕਿੰਨੇ ਕਿਹਾ ਸੀ ਨੇਕ ਆ? ਉਹ ਝੂਠ ਬੋਲਦੀ ਮਾਈ, ਰੰਗ ਉਹਦਾ ਕਿੱਦਾਂ ਦਾ ਸੀ ਮਾਈ ਦਾ? ਸਾਂਵਲਾ ਜਿਹਾ। ਤੇ ਬਸ ਉਹ ਤੇ ਅੱਲਾ ਨੂੰ, ਉਹ ਅੱਲਾ ਵੱਲੋਂ ਉਹਨੂੰ ਵਗੀਆਂ ਵਾ, ਉਹ ਝੂਠ ਮਾਰ ਮਾਰ ਕੇ ਬੰਦਿਆਂ ਨੂੰ ਦੱਸਦੀ ਫਿਰਦੀ ਹੈ। ਅਸੀਂ ਤੈਨੂੰ ਕਿੰਨੇ ਕਿਹਾ ਚੰਗੇ? ਯਾਰ ਸਾਨੂੰ ਕੀ ਪਤਾ ਵੀ ਉਹਨੇ ਕਿਹਾ ਕਿ ਨਹੀਂ ਕਿਹਾ, ਸਾਡੇ ਕਿਹੜਾ ਕਿਹਾ ਪਾਇਆ ਨਾ, ਕਿਹਾ ਕਿਹਾ ਉਹ ਕਿਹਾ ਹੋਊਗਾ? ਮੈਂ ਤੁਹਾਡੀ ਗਲਤ ਕਰਾ ਦੇਣਾ ਕਿਹਦੇ ਨਾਲ? ਉਹਦੇ ਨਾਲ ਲੋ, ਤੈਨੂੰ ਅਸੀਂ ਕਿਹਾ ਕਿ ਸਾਡੇ ਕਿਸੇ ਨਾਲ ਗੱਲ ਕਰਾ? ਨੰਬਰ ਤੂੰ ਲੈਦਾ ਹੀ ਆਪਣੇ ਤੌਰ ਤੇ, ਉਹ ਖਾਮ ਖਾਲਾ ਵਿੱਚ ਪਾ ਕੇ ਤੇ ਚੱਲ ਇਥੋਂ ਨਿਕਲ। ਨਹੀਂ ਨਹੀਂ ਮੈਂ ਤੁਹਾਡੀ ਗੱਲ ਕਰਾਉਣਾ, ਜੇ ਤੇ ਬਾਜੀ ਜਈ ਤੇ ਗੱਲ ਕਰਾਈ ਖਾਲਾ ਤੇ ਫਿਰ ਨਾ ਕਰਾਈ ਬਾਹਰੋ। ਮੈਂ ਤੁਹਾਡੀ ਗੱਲ ਕਰਾ ਦਿੰਦਾ। ਗੱਲ ਕਾਹਦੇ ਲਈ ਅਸੀਂ ਕਰਨੀ ਹੈ ਜਦੋਂ ਅਸੀਂ ਇਹਨੂੰ ਆਪ ਕਹਿਣ ਡਏ ਵੀ ਚੱਲ ਜਾ ਇੱਥੋਂ?
पखंडी लोग तुहानू पता नहीं किदां अकल आनी आ, मुल्क दा बेड़ा गरकौंडे आ, तुसी अपने दाबाजियां ते लगे आ। तैनू पता महंगाई कित्थे चली गई है? हाँ, इन नाल केड़ा रक्षे च बैठी है। ओए तो जान छड़ाओ, महंगाई कहांगा ते इन्हें जान छड़नी है। महंगाई बहुत आ, हाले साडे कोल इन्ने वसाइल नहीं। जेड़े काम तू आया सोनिया इत्थे नहीं तेरा होना, तो तू चल मेरा भी। जदों साडा दुकानदारी बंद करन दा टाइम हुंदा सी, कोई काम कर लईए, कोई दुनिया दा काम कर लईए, तू लाजमी लत अड़ाउणी है। आ तैनू इस गल ना कि जा यार छड, तू इस गल हर काम दे विच तू लत अड़ाउणा, और उस टाइम अड़ाउणा जदों असीं दुकान बंद करके निकलण वाले हुंदे आ। नहीं, मैं केड़े काम च लत अड़ाई है? हैं, किथे किथे तेरा शुरू तों भाई कुत्तखाना ही इह है। हां, असीं जेड़ा काम शुरू करदे आ जदों असीं जाण वाले हुंदे, उधरों तेरी एंट्री हो जांदी है।